ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube ਚੈਨਲ ਤੇ Facebook ਪੇਜ ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਬਣਾ ਵਾਲੀ ਪੱਗ ਦੀ ਵੀਡੀਓ, ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ। ਪਹਿਲਾ ਲੜ ਸਿਰ ਦੇ ਸੈਂਟਰ ਤੇ ਲਿਆ ਕੇ ਦੋਨੇ ਪੱਲਿਆਂ ਨੂੰ ਜਿਹੜੇ ਥੋੜੇ ਵਾਲ ਇਕੱਠੇ ਕਰ ਲੈਣੇ ਆ। ਥੋੜੇ ਵਾਲ ਇਕੱਠੇ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਅੱਧੀ ਅੱਖ ਤੇ ਅੱਧੀ ਗਲ ਢੱਕ ਕੇ ਲੜ ਨੂੰ ਲਗਾਉਣਾ ਜੀ। ਬਾਕੀ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਪਿੱਛੋਂ ਪਿੰਚ ਕਰਨਾ, ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲਦਾ ਪਾਸਾ ਥੱਲੇ ਰੱਖਾਂਗੇ ਜੀ ਲੜਦਾ। ਇਹ ਲੜ ਨੂੰ ਆਪਾਂ ਥੱਲੋਂ ਵਾਲ ਇਕੱਠੇ ਕਰਕੇ, ਜਿੱਥੇ ਪਹਿਲੇ ਲੜ ਦੇ ਵਾਲ ਖਤਮ ਹੁੰਦੇ ਹੋਣਗੇ, ਉਹ ਲੜ ਨੂੰ ਆਪਾਂ ਚੱਕ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾਉਣਾ। ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਪੱਗ ਕਿਸ ਤਰ੍ਹਾਂ ਲੱਗੀ। ਬਾਕੀ ਜਿਹੜੇ ਆਪਣੇ ਅਗਲਾ ਲੜ ਲਗਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲਦਾ ਪਾਸਾ ਥੱਲੇ ਰੱਖਾਂਗੇ ਜੀ ਲੜਦਾ। ਇਹ ਲੜ ਦੇ ਵਿੱਚ ਆਪਾਂ ਥੋੜੇ ਵਾਲ ਇਕੱਠੇ ਕਰਨੇ ਆ। ਵਾਲ ਇਕੱਠੇ ਕਰਨ ਤੋਂ ਬਾਅਦ ਜਿੱਥੇ ਆਪਣੇ ਦੂਜੇ ਲੜ ਦੇ ਵਾਲ ਖਤਮ ਹੁੰਦੇ ਹੋਣਗੇ, ਉਹ ਲੜ ਨੂੰ ਆਪਾਂ ਚੱਕ ਕੇ ਚੰਗੀ ਨਾਲ ਸੈੱਟ ਕਰਕੇ ਵਾਲਾਂ ਨੂੰ ਖਿਲਾਰ ਕੇ ਲਗਾਉਣਾ ਹੀ ਲੜ ਨੂੰ। ਬਾਕੀ ਜਿਹੜਾ ਆਪਾਂ ਵਾਲ ਦੇ ਨਾਲ ਹੁਣ ਜਿਹੜੇ ਵਾਲ ਹੋਣਗੇ ਆਪਾਂ ਵਧਾ ਲੈਣੇ ਆ। ਜਿਨ੍ਹਾਂ ਵੀਰਾਂ ਨੂੰ ਵਾਲਾਂ ਵਾਲੀ ਪੱਗ ਬੰਨ੍ਹ ਪ੍ਰੋਬਲਮ ਆਉਂਦੀ ਆ, ਸਾਡੇ YouTube ਚੈਨਲ ਤੇ ਜਾਂ Facebook ਪੇਜ ਤੇ ਵੀਡੀਓ ਨੂੰ ਦੇਖ ਕੇ ਤੁਸੀਂ ਵਾਲਾਂ ਵਾਲੀ ਪੱਗ ਨੂੰ ਸਿੱਖ ਸਕਦੇ ਹੋ। ਬਾਕੀ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲਦਾ ਪਾਸਾ ਥੱਲੇ ਰੱਖਾਂਗੇ ਲੜਦਾ। ਇਹ ਲੜ ਦੇ ਵਿੱਚ ਥੋੜੇ ਵਾਲ ਇਕੱਠੇ ਕਰਨੇ ਆ। ਇਹ ਲੜ ਦੇ ਵਿੱਚ ਥੋੜੇ ਵਾਲ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਬਾਅਦ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਆਪਾਂ ਸੈੱਟ ਕਰ ਲਾਂਗੇ। ਬਾਕੀ ਜਿਹੜੀ ਆਪਾਂ ਨੋਕ ਤੋਂ ਆਪਣੀ ਪੱਗ ਨੂੰ ਆਪਾਂ ਸੈੱਟ ਕਰ ਲੈਣੀ ਜੀ। ਬਾਕੀ ਜਿਹੜੇ ਆਪਾਂ ਵਾਲ ਹੋਣਗੇ ਆਪਾਂ ਬਾਅਦ ਦੇ ਨਾਲ ਵਧਾ ਲਾਂਗੇ। ਜੇ ਆਪਾਂ ਪੱਗ ਦੀ ਲੈਂਥ ਦੀ ਗੱਲ ਕਰੀਏ, ਪੱਗ ਹੈਗੀ 7.5 ਮੀਟਰ, ਕੱਪੜਾ ਆਪਾਂ ਫੁੱਲ ਬੈਡ ਵਾਸਤੇ ਹੀ। ਬਾਕੀ ਜਿਹੜੇ ਆਪਣੇ ਫਰੰਟ ਤੋਂ ਜਿਹੜੀ ਆਪਣੀ ਪੱਗ ਹੋਊਗੀ ਆਪਾਂ ਦੱਬ ਲੈਣੀ ਆ। ਬਾਕੀ ਜਿਹੜਾ ਆਪਣੇ ਅਗਲਾ ਲੜ ਲਗਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਪਿੰਚ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸਾਫ਼ ਲਗਾਵਾਂਗੇ ਜੀ। ਇਹ ਲੜ ਨੂੰ ਆਪਾਂ ਬੰਦ ਪਾਸੇ ਤੇ ਖੋਦਾ ਵਾ ਥੱਲੇ ਰੱਖਾਂਗੇ,
ਇਹ ਲੜ ਨੂੰ ਆਪਾਂ ਫਰੰਟ ਬੰਨੇ ਨੂੰ ਫੋਲਡ ਕਰ ਦੇਣਾ ਜੀ। ਲੜ ਨੂੰ ਆਪਾਂ ਫਰੰਟ ਬੰਨੇ ਨੂੰ ਫੋਲਡ ਕਰਕੇ ਜਿੱਥੇ ਆਪਣੇ ਵਾਲ ਖਤਮ ਤੇ ਹੋਣਗੇ ਉਹ ਲੜ ਨੂੰ ਆਪਾਂ ਚੱਕ ਕੇ ਚੰਗੀ ਨਾਲ ਹਿੱਟ ਕਰਕੇ ਲੜ ਨੂੰ ਲਗਾਉਣਾ। ਅੱਕੀ ਜਿਹੜੇ ਆਪਾਂ ਬਾਦ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਜੀ ਆਪਾਂ ਵਧਾ ਲਾਂਗੇ। ਅੱਕੀ ਆਪਾਂ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਆਖਰੀ ਲੜ ਦੇ ਵਿੱਚ ਆਪਾਂ ਵਲ ਪਾ ਕੇ ਥੋੜੇ ਆਪਾਂ ਵਲ ਇਕੱਠੇ ਕਰਨੇ ਆ। ਵਲ ਇਕੱਠੇ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸਿੱਧਾ ਫਰੰਟ ਬੰਨੀ ਫੋਲਡ ਕਰ ਦੇਣਾ ਜੀ। ਜੇ ਵੀਰ ਦਾ ਲੜ ਛੋਟਾ ਰਹਿੰਦੇ 2 ਜਾਂ 3 ਪੱਗ ਪੈਂਦੇ ਨਾਲ ਤੁਸੀਂ ਲੜ ਨੂੰ ਟਿਕਾ ਸਕਦੇ ਹੋ। ਬਾਕੀ ਜਿਹੜਾ ਆਪਣਾ ਬਾਕੀ ਲੜ ਹੋਊਗਾ ਪਿੱਛੇ ਆ ਕੇ ਦੱਬ ਦੇਣਾ। ਜਿਹੜਾ ਆਪਾਂ ਸਿਰ ਟਕਾਂਗੇ ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਕੇ ਚੰਗੀ ਤਰ੍ਹਾਂ ਫਰੰਟ ਤੋਂ ਦੱਬ ਲੈਣਾ। ਚੰਗੀ ਤਰ੍ਹਾਂ ਫਰੰਟ ਤੋਂ ਦੱਬਣ ਤੋਂ ਬਾਅਦ ਜਿਹੜਾ ਆਪਾਂ ਪਿੱਛੇ ਲੜ ਲਗਾਉਣਾ ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਕੇ ਲੜ ਨੂੰ ਚੰਗੀ ਨਾਲ ਹਿੱਟ ਕਰਕੇ ਲੜ ਨੂੰ ਲਗਾਉਣਾ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਿਰ ਟਕਾਂਗੇ ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਕੇ ਚੰਗੀ ਤਰ੍ਹਾਂ ਫਰੰਟ ਤੋਂ ਦੱਬ ਲੈਣਾ। ਚੰਗੀ ਤਰ੍ਹਾਂ ਫਰੰਟ ਤੋਂ ਦੱਬਣ ਤੋਂ ਬਾਅਦ ਜਿਹੜਾ ਆਪਾਂ ਪਿੱਛੇ ਲੜ ਲਗਾਉਣਾ ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਕੇ ਲੜ ਨੂੰ ਚੰਗੀ ਨਾਲ ਹਿੱਟ ਕਰਕੇ ਲੜ ਨੂੰ ਲਗਾਉਣਾ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।